ਦੋਸਤੋ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਐਂਥਨ ਚੈਖਵ ਦੀ ਲਿਖੀ ਕਹਾਣੀ ਵਾਂਕਾ। ਇਹ ਕਹਾਣੀ ਦਸੰਬਰ 1886 ਵਿੱਚ ਪ੍ਰਕਾਸ਼ਿਤ ਹੋਈ ਸੀ ਅਤੇ ਇਸ ਕਹਾਣੀ ਦਾ ਪੰਜਾਬੀ ਅਨੁਵਾਦ ਕੀਤਾ ਹੈ ਚਰਨ ਗਿੱਲ ਨੇ। 9 ਸਾਲਾਂ ਦਾ ਇੱਕ ਬਾਲਕ ਵਾਂਕਾ ਜ਼ੁਕੋਵ ਇੱਕ ਰੀਸ ਮੋਚੀ ਐਲੀਹੈਨ ਦੇ ਘਰ 3 ਮਹੀਨੇ ਤੋਂ ਨੌਕਰੀ ਕਰ ਰਿਹਾ ਹੈ। ਕ੍ਰਿਸਮਿਸ ਦੀ ਸ਼ਾਮ ਜਦੋਂ ਮਾਲਕਨ ਅਤੇ ਉਹਨਾਂ ਦਾ ਕੋਚਵਾਨ ਗਿਰਜਾਘਰ ਦੇ ਸਭਾ ਦੇ ਲਈ ਨਿਕਲ ਗਏ, ਵਾਂਕਾ ਨੇ ਹੌਲੀ ਜਿਹੀ ਆਪਣੇ ਮਾਲਕ ਦੇ ਅਲਮਾਰੀ ਵਿੱਚੋਂ ਇੱਕ ਦਵਾਤ, ਇੱਕ ਜੰਗ ਲੱਗੀ ਕਲਮ ਅਤੇ ਆਪਣੀ ਜੇਬ ਵਿੱਚੋਂ ਕਾਗਜ਼ ਦਾ ਇੱਕ ਤੁੜਿਆ ਮੁੜਿਆ ਟੁਕੜਾ ਕੱਢਿਆ। ਪਹਿਲਾ ਹਰਫ ਲਿਖਣ ਤੋਂ ਪਹਿਲਾਂ ਉਸਨੇ ਭੈ ਵਸ਼ ਆਪਣੇ ਚਾਰੇ ਪਾਸੇ ਦੇਖਿਆ ਕਿ ਕੋਈ ਉਹਨੂੰ ਦੇਖ ਤਾਂ ਨਹੀਂ ਰਿਹਾ, ਅਤੇ ਇਹ ਪੱਕਾ ਹੋਣ 'ਤੇ ਕਿ ਉੱਥੇ ਕੋਈ ਨਹੀਂ, ਉਹਨੇ ਇੱਕ ਆਹ ਭਰੀ ਅਤੇ ਇੱਕ ਤਖ਼ਤੇ ਦੇ ਅੱਗੇ ਗੋਡਿਆਂ ਭਰ ਬੈਠ ਕੇ ਲਿਖਣਾ ਸ਼ੁਰੂ ਕੀਤਾ। ਪਿਆਰੇ ਦਾਦਾ ਜੀ, ਕ੍ਰਿਸਮਸ ਦੀਆਂ ਵਧਾਈਆਂ ਅਤੇ ਕਾਮਨਾ ਕਰਦਾ ਹਾਂ ਕਿ ਪਰਮਾਤਮਾ ਤੁਹਾਨੂੰ ਹਰ ਖੁਸ਼ੀ ਦੇਵੇ। ਨਾ ਮੇਰੀ ਮਾਂ ਏ ਨਾ ਬਾਪ, ਅਤੇ ਇਸ ਦੁਨੀਆਂ ਵਿੱਚ ਤੁਹਾਡੇ ਤੋਂ ਇਲਾਵਾ ਮੇਰਾ ਹੋਰ ਕੋਈ ਨਹੀਂ। ਵਾਂਕਣ ਖਿੜਕੀ 'ਚ ਪਈ ਮੋਮਬੱਤੀ ਦੇ ਚਾਨਣ ਦੀ ਝਲਕ 'ਚ ਆਪਣੇ ਦਾਦਾ ਜੀ ਦੇ ਚਿਹਰੇ ਨੂੰ ਮਨ ਹੀ ਮਨ ਦੇਖਿਆ। ਵਾਂਕਾ ਦੇ ਦਾਦਾ ਜੀ ਜਿਰਾ ਰੇ ਪਰਿਵਾਰ ਵਿੱਚ ਰਾਤ ਦੀ ਚੌਂਕੀਦਾਰੀ ਕਰਦੇ ਸਨ। ਉਹ 65 ਸਾਲਾਂ ਦੇ ਦੁਬਲੇ ਪਤਲੇ ਛੋਟੇ ਘਰ ਦੇ ਬਜ਼ੁਰਗ ਸਨ ਅਤੇ ਸੁਭਾਅ ਪੱਖੋਂ ਖੁਸ਼ ਮਿਜ਼ਾਜ ਅਤੇ ਚੁਸਤ ਸਨ। ਦਿਨ ਭਰ ਸੌਂ ਕੇ ਉਹ ਰਾਤ ਨੂੰ ਪਹਿਰਾ ਕਰਿਆ ਕਰਦੇ ਅਤੇ ਖਾਨ ਸਿਆਮਾਂ ਨਾਲ ਹਾਸੀ ਮਜ਼ਾਕ ਕਰਿਆ ਕਰਦੇ। ਉਹਨਾਂ ਕੋਲ ਕੁੱਤਿਆਂ ਦੀ ਜੋੜੀ ਸੀ, ਨਰ ਕੁੱਤੇ ਦਾ ਨਾਮ ਈਲ ਅਤੇ ਮਾਦਾ ਦਾ ਕਾਸਤਾਂਕਾ ਸੀ। ਈਲ ਦੇਖਣ ਵਿੱਚ ਸ਼ਾਂਤ ਅਤੇ ਨਿੱਘੇ ਸੁਭਾਅ ਦਾ ਲੱਗਦਾ ਸੀ, ਪਰ ਉਹਨਾਂ ਹੀ ਬਦਨਾਮ ਵੀ ਸੀ। ਉਹਦਾ ਕੋਈ ਪਤਾ ਨਾ ਲੱਗਦਾ ਕਿ ਕਦੋਂ ਪਿੱਛੋਂ ਦੀ ਆ ਕੇ ਚੁੱਪ ਚਪੀਤੇ ਕਿਸੇ ਦਾ ਪੈਰ ਕੱਟ ਲੈਣਾ ਜਾਂ ਕਿਸੇ ਦੇ ਵਾੜੇ 'ਚੋਂ ਮੁਰਗੀ ਚੁਰਾ ਲੈਣਾ। ਉਹਦੀ ਮਾਰ ਕੁਟਾਈ ਖੂਬ ਹੋਇਆ ਕਰਦੀ ਸੀ। 2 ਵਾਰ ਤਾਂ ਉਹਨੂੰ ਰੱਸੀ ਨਾਲ ਬੰਨ੍ਹ ਕੇ ਟੰਗ ਵੀ ਦਿੱਤਾ ਗਿਆ, ਪਰ ਹੁਣ ਉਹ ਢੀਠ ਹੋ ਚੁੱਕਾ ਸੀ। ਦਾਦਾ ਜੀ ਦਾ ਜ਼ਿਆਦਾਤਰ ਸਮਾਂ ਖਾਨ ਸਾਮੇ ਅਤੇ ਹੋਰ ਨੌਕਰਾਂ ਨਾਲ ਹਾਥੀ ਮਜ਼ਾਕ ਵਿੱਚ ਗੁਜ਼ਰਦਾ। ਉਹ ਆਪਣੀ ਨਸਵਾਰ ਵਾਲੀ ਡੱਬੀ ਕੱਢ ਥੋੜ੍ਹੀ ਜਿਹੀ ਨਸਵਾਰ ਸੁੰਘ ਕੇ ਛਿੱਕ ਮਾਰਦੀ, ਕੁੱਤਿਆਂ ਨੂੰ ਵੀ ਨਸਵਾਰ ਸੁਗਾਉਂਦੇ। ਕਾਸਤਾਂਕਾ ਤਾਂ ਖਫਾ ਹੋ ਕੇ ਉੱਠ ਚਲੀ ਜਾਂਦੀ, ਪਰ ਈਲ ਨਸਵਾਰ ਤਾਂ ਸੁੰਘਦਾ ਨਹੀਂ ਸੀ, ਬਸ ਆਪਣੀ ਪੂਛ ਹਿਲਾਉਂਦਾ, ਛੀਲਪੁਣਾ ਦਿਖਾਉਂਦਾ ਰਹਿੰਦਾ। ਹਵਾ ਵਾਲੇ ਵੀ ਸਾਫ਼ ਪਾਰਦਰਸ਼ੀ ਅਤੇ ਤਾਜ਼ੀ ਸੀ। ਰਾਤ ਦੀ ਕਾਲਕ ਆਪਣੇ ਸਿਖਰ 'ਤੇ ਸੀ। ਕਲਸ਼ ਦੀਆਂ ਚਿਮਣੀਆਂ 'ਚੋਂ ਨਿਕਲਦਾ ਧੂੰਆਂ, ਦਰੱਖਤਾਂ 'ਤੇ ਪੈਰੀ ਚਾਂਦੀ ਰੰਗੀ ਬਰਫ਼, ਆਕਾਸ਼ ਵਿੱਚ ਟਿਮਟਮਾਉਂਦੇ ਤਾਰੇ ਅਤੇ ਆਕਾਸ਼ ਗੰਗਾ ਜਿਵੇਂ ਬਰਫ਼ ਨਾਲ ਨਹਾ ਧੁਆ ਕੇ ਲਿਸ਼ਕਾਈ ਹੋਵੇ। ਵਾਂਕਾ ਨੇ ਇੱਕ ਆਹ ਭਰੀ ਅਤੇ ਕਲਮ ਨੂੰ ਦਵਾਤ ਵਿੱਚ ਡੁਬੋ ਕੇ ਲਿਖਣ ਲੱਗਾ। ਕੱਲ੍ਹ ਸ਼ਾਮ ਤਾਂ ਮੇਰੀ ਸ਼ਾਮਤ ਆ ਗਈ, ਮਾਲਕ ਮੈਨੂੰ ਮੇਰੇ ਵਾਲਾਂ ਤੋਂ ਫੜ ਕੇ ਘੜੀਸਦੇ ਹੋਏ ਵਿਹੜੇ 'ਚ ਲੈ ਗਿਆ ਅਤੇ ਕਲਬੂਤ ਨਾਲ ਮੇਰੀ ਜੰਮ ਕੇ ਮਾਰ ਕੁਟਾਈ ਕੀਤੀ, ਕਿਉਂਕਿ ਮੇਰੀ ਉਹਨਾਂ ਦੇ ਬੱਚੇ ਦਾ ਝੂਲਾ ਚਲਾਉਂਦੇ ਹੋਏ ਅੱਖ ਲੱਗ ਗਈ ਸੀ। ਪਿਛਲੇ ਹਫ਼ਤੇ ਦੀ ਗੱਲ ਹੈ, ਮਾਲਕ ਨੇ ਮੈਨੂੰ ਮੱਛੀ ਸਾਫ਼ ਕਰਨ ਨੂੰ ਦਿੱਤੀ। ਮੈਂ ਉਹਦੀ ਪੂਛ ਵੱਲੋਂ ਸਫਾਈ ਸ਼ੁਰੂ ਕੀਤੀ ਤਾਂ ਮਾਲਕ ਨੇ ਗੁੱਸੇ 'ਚ ਮੱਛੀ ਦਾ ਸਿਰ ਮੇਰੇ ਮੂੰਹ 'ਤੇ ਦੇ ਮਾਰਿਆ। ਇੱਥੋਂ ਦੇ ਹੋਰ ਨੌਕਰ ਬੇਵਜ੍ਹਾ ਮੇਰਾ ਮਜ਼ਾਕ ਉਡਾਉਂਦੇ ਅਤੇ ਮੈਨੂੰ ਤੰਗ ਕਰਦੇ ਆ। ਮਾਲਕ ਦੇ ਘਰੋਂ ਵੋਦਕਾ ਅਤੇ ਹੋਰ ਚੀਜ਼ਾਂ ਚੁਰਾ ਕੇ ਲਿਆਉਣ ਨੂੰ ਕਹਿੰਦੇ ਆ, ਅਤੇ ਮਾਲਕ ਉਹਦੇ ਹੱਥ ਜਿਹੜੀ ਚੀਜ਼ ਲੱਗਦੇ ਉਸੇ ਨਾਲ ਮੈਨੂੰ ਬੇਰਹਿਮੀ ਨਾਲ ਕੁੱਟਣ ਲੱਗ ਜਾਂਦਾ। ਮੈਨੂੰ ਖਾਣ ਪੀਣ ਨੂੰ ਵੀ ਕੁਝ ਨਹੀਂ ਦਿੰਦੇ, ਸਵੇਰੇ ਰੋਟੀ, ਦਿਨੇ ਦਲੀਆ ਅਤੇ ਸ਼ਾਮ ਨੂੰ ਫਿਰ ਰੋਟੀ। ਮਾਲਕ ਦੇ ਹੁਕਮ 'ਤੇ ਮੈਨੂੰ ਚੌਖਟ 'ਤੇ ਹੀ ਸੌਣਾ ਪੈਂਦਾ ਅਤੇ ਜਦੋਂ ਉਹਨਾਂ ਦਾ ਬੱਚਾ ਰੋਂਦਾ ਉਹਦਾ ਝੂਲਾ ਵੀ ਝੁਲਾਉਣਾ ਪੈਂਦਾ, ਅਤੇ ਮੈਂ ਤਾਂ ਜੱਜ ਨਾਲ ਸੌਂ ਵੀ ਨਹੀਂ ਪਾਉਂਦਾ। ਦਾਦਾ ਜੀ, ਰੱਬ ਦਾ ਵਾਸਤਾ ਮੇਰੇ 'ਤੇ ਰਹਿਮ ਕਰੋ, ਮੈਨੂੰ ਉੱਥੋਂ ਪਿੰਡ ਵਾਪਸ ਲੈ ਜਾਓ। ਜਿੰਨਾ ਮੈਂ ਸਹਿ ਸਕਦਾ ਸੀ ਇਹ ਉਦੋਂ ਕਿਤੇ ਜ਼ਿਆਦਾ ਹੋ ਗਿਆ ਹੈ। ਮੈਂ ਤੁਹਾਡੇ ਪੈਰੀ ਪੈਂਦਾ, ਮੈਨੂੰ ਉੱਥੋਂ ਲੈ ਜਾਓ ਅਤੇ ਨਹੀਂ ਤਾਂ ਮੈਂ ਇੱਥੇ ਮਰ ਜਾਊਂਗਾ। ਵਾਂਕਾ ਨੇ ਮੂੰਹ ਸਕੋੜਦੇ ਹੋਏ ਆਪਣੀ ਕਾਲੀ ਹੋ ਚੁੱਕੀ ਮਿੱਠੀ ਨਾਲ ਆਪਣੀਆਂ ਅੱਖਾਂ ਮਲੀਆਂ ਅਤੇ ਇੱਕ ਆਹ ਲੈ ਕੇ ਫਿਰ ਲਿਖਣ ਲੱਗਿਆ, ਮੈਂ ਤੁਹਾਡੀ ਨਸਵਾਰ ਪੀੜਾ ਕਰੂੰਗਾ ਅਤੇ ਈਸ਼ਵਰ ਕੋਲ ਤੁਹਾਡੇ ਲਈ ਅਰਦਾਸ ਕਰੂੰਗਾ। ਜੇ ਮੈਂ ਕੋਈ ਸ਼ਰਾਰਤ ਕਰਾਂ ਤਾਂ ਤੁਸੀਂ ਜਿੰਨਾ ਚਾਹੋ ਮੇਰੀ ਮਾਰ ਕੁਟਾਈ ਕਰ ਲੈਣਾ, ਅਤੇ ਜੇ ਮੇਰੇ ਲਈ ਹੋਰ ਕੁਝ ਨਾ ਹੋਵੇ ਤਾਂ ਮੈਂ ਬੂਟ ਪਾਲਸ਼ ਜਾਂ ਫਿਰ ਫੇਦਕਾ ਦੀ ਜਗ੍ਹਾ ਗੱਡਰੀਆ ਬਣ ਜਾਊਂਗਾ। ਪਿਆਰੇ ਦਾਦਾ ਜੀ, ਮੈਂ ਹੋਰ ਬਰਦਾਸ਼ਤ ਨਹੀਂ ਕਰ ਸਕਦਾ, ਇੱਥੇ ਰਹਿਣਾ ਮੇਰੇ ਲਈ ਮੌਤ ਬਰੋਬਰ ਹੈ। ਮੈਂ ਤਾਂ ਕਈ ਵਾਰ ਪਿੰਡ ਭੱਜ ਜਾਣ ਦੀ ਵੀ ਸੋਚੀ, ਪਰ ਮੇਰੇ ਕੋਲ ਤਾਂ ਪਾਉਣ ਲਈ ਜੁੱਤੇ ਵੀ ਨਹੀਂ ਹੈਗੇ। ਮੈਂ ਡਰਦਾ ਕਿਤੇ ਰਾਹ 'ਚ ਕੋਰੇ ਦਾ ਸ਼ਿਕਾਰ ਨਾ ਹੋ ਜਾਂ, ਮੈਨੂੰ ਇੱਥੋਂ ਲੈ ਜਾਓ। ਇਹਦੇ ਬਦਲੇ ਜਦੋਂ ਮੈਂ ਵੱਡਾ ਹੋਊਂਗਾ ਤਾਂ ਤੁਹਾਡੀ ਖੂਬ ਸੇਵਾ ਕਰੂੰਗਾ, ਤੁਹਾਨੂੰ ਕੋਈ ਵੀ ਕਸ਼ਟ ਨਹੀਂ ਆਉਣ ਦਿੰਦਾ।
ਤੇ ਤੁਹਾਡੀ ਮੌਤ ਤੇ ਵੀ ਤੁਹਾਡੀ ਆਤਮਾ ਦੀ ਸ਼ਾਂਤੀ ਲਈ ਕਾਮਨਾ ਕਰੂੰਗਾ। ਵੈਸੇ ਵੀ ਮਾਸਕੋ ਤਾਂ ਐਡਾ ਵੱਡਾ ਸ਼ਹਿਰ ਹੈ, ਇੱਥੇ ਤਰ੍ਹਾਂ ਤਰ੍ਹਾਂ ਦੇ ਮਕਾਨ ਆ ਤੇ ਘੋੜੇ ਵਾਧੂ ਆ, ਭੇਡਾਂ ਤਾਂ ਇੱਥੇ ਬਿਲਕੁਲ ਵੀ ਨਹੀਂ ਤੇ ਇੱਥੋਂ ਦੇ ਕੁੱਤੇ ਖੂੰਖਾਰ ਨਹੀਂ ਹੈਗੇ। ਇੱਥੇ ਬੱਚੇ ਕ੍ਰਿਸਮਸ ਦਾ ਗੀਤ ਨਹੀਂ ਗਾਉਂਦੇ, ਗਿਰਜੇ ਵਿੱਚ ਵੀ ਨਹੀਂ ਗਾਉਣ ਦਿੰਦੇ। ਇੱਕ ਦਿਨ ਮੈਂ ਬਾਜ਼ਾਰ 'ਚ ਮੱਛੀ ਪਕੌੜੇ ਵਾਲੇ ਕਾਂਟੇ ਦੇਖੇ, ਕੁਝ ਤਾਂ ਬੜੇ ਵੱਡੇ ਸਨ, ਵੱਡੀ ਭਾਰੀ ਵਜ਼ਨ ਦੀ ਮੱਛੀ ਦੇ। ਅਤੇ ਇੱਥੇ ਬੰਦੂਕਾਂ ਦੀਆਂ ਦੁਕਾਨਾਂ ਵੀ ਬੜੀਆਂ ਨੇ, ਜਿੱਥੇ ਹਰੇਕ ਤਰ੍ਹਾਂ ਦੀਆਂ ਬੰਦੂਕਾਂ ਮਿਲਦੀਆਂ, ਉਹੋ ਜਿਹੀਆਂ ਜੋ ਜਿਹੀਆਂ ਮਾਲਕ ਦੇ ਘਰ ਵਿੱਚ ਨੇ। ਹਰ ਬੰਦੂਕ ਘੱਟੋ ਘੱਟ 100 ਰੂਬਲ ਦੀ ਤਾਂ ਹੋਊਗੀ। ਕਿਸਾਨਾਂ ਦੇ ਇੱਥੇ ਤਿੱਤਰ, ਖਰਗੋਸ਼ ਅਤੇ ਜੰਗਲੀ ਮੁਰਗੇ ਮਿਲਦੇ ਆ, ਪਰ ਉਹ ਦੱਸਦੇ ਨਹੀਂ ਕਿ ਮਾਰ ਕੇ ਕਿੱਥੋਂ ਲਿਆਉਂਦੇ ਆ। ਵਾਂਕਾ ਫਿਰ ਖਿੜਕੀ ਵੱਲ ਨਿਹਾਰਨ ਲੱਗਾ। ਉਹਨੂੰ ਯਾਦ ਆਉਣ ਲੱਗਾ ਕਿ ਕਿਵੇਂ ਕ੍ਰਿਸਮਸ ਦੇ ਸਮੇਂ ਉਹਦੇ ਦਾਦਾ ਜੀ ਆਪਣੇ ਮਾਲਕ ਲਈ ਕ੍ਰਿਸਮਸ ਦਾ ਦਰਖਤ ਕੱਟਣ ਜੰਗਲ ਜਾਂਦੇ ਅਤੇ ਉਹਨੂੰ ਵੀ ਆਪਣੇ ਨਾਲ ਲੈ ਜਾਂਦੇ। ਕਿੰਨਾ ਸੁੱਖ ਦਾ ਸਮਾਂ ਹੋਇਆ ਕਰਦਾ ਸੀ। ਦਰਖਤ ਕੱਟਣ ਤੋਂ ਪਹਿਲਾਂ ਉਹ ਆਪਣਾ ਪਾਈਪ ਚਲਾਉਂਦੇ, ਨਸਵਾਰ ਦੀ ਚੁਟਕੀ ਲੈਂਦੇ ਅਤੇ ਵਾਂਕਾ ਨਾਲ ਹਾਸੀ ਮਜ਼ਾਕ ਕਰਦੇ। ਜਿਵੇਂ ਹੀ ਉਹਨਾਂ ਨੂੰ ਕੋਈ ਜੰਗਲੀ ਖਰਗੋਸ਼ ਭੱਜਦਾ ਦਿਸਦਾ ਤਾਂ ਉਹ ਕਹਿੰਦੇ, ਫੜੋ ਫੜੋ ਉਸ ਨਿੱਕੂ ਸ਼ੈਤਾਨ ਨੂੰ, ਕਿਤੇ ਭੱਜ ਨਾ ਜਾਵੇ। ਦਰਖਤ ਕੱਟਣ ਤੋਂ ਬਾਅਦ ਦਾਦਾ ਜੀ ਉਹਨੂੰ ਘੜੀਸ ਕੇ ਘਰ ਲੈ ਜਾਂਦੇ ਅਤੇ ਮਾਲਕ ਦੇ ਘਰ ਲਿਜਾ ਕੇ ਉਹਦੀ ਸਾਜ ਸਜਾਵਟ ਕਰਦੇ। ਓਲਗਾ ਇਗਨਾਤੀਏਵਨਾ ਨਾਮ ਦੀ ਇਸਤਰੀ ਵਾਂਕਾ ਨੂੰ ਬੜੀ ਚੰਗੀ ਲੱਗਦੀ। ਜਦੋਂ ਵਾਂਕਾ ਦੀ ਮਾਂ ਪਿਲਾਗੀਆ ਜ਼ਿੰਦਾ ਸੀ ਅਤੇ ਮਾਲਕ ਦੇ ਘਰ ਨੌਕਰਾਣੀ ਸੀ, ਤਾਂ ਓਲਗਾ ਨੇ ਹੀ ਵਾਂਕਾ ਨੂੰ ਪੜ੍ਹਨਾ ਲਿਖਣਾ ਅਤੇ ਸੌਤਾ ਗਿਣਨਾ ਸਿਖਾਇਆ। ਉਸ ਨੂੰ ਥੋੜ੍ਹਾ ਬਹੁਤ ਨਾਚ ਵੀ ਸਿਖਾਉਂਦੀ ਸੀ। ਵਾਂਕਾ ਦੀ ਮੌਤ ਦੇ ਬਾਅਦ ਵਾਂਕਾ ਨੂੰ ਰਸੋਈ ਘਰ ਵਿੱਚ ਆਪਣੇ ਦਾਦਾ ਜੀ ਕੋਲ ਭੇਜ ਦਿੱਤਾ ਗਿਆ ਅਤੇ ਫਿਰ ਬਾਅਦ 'ਚ ਜੁੱਤੀਆਂ ਬਣਾਉਣ ਵਾਲੇ ਕਾਰੀਗਰ ਦੇ ਇੱਥੇ। ਵਾਂਕਾ ਨੇ ਅੱਗੇ ਲਿਖਿਆ, ਪਿਆਰੇ ਦਾਦਾ ਜੀ, ਤੁਸੀਂ ਇੱਥੇ ਆਓ ਅਤੇ ਰੱਬ ਦਾ ਵਾਸਤਾ ਮੈਨੂੰ ਇੱਥੋਂ ਲੈ ਜਾਓ। ਇਸ ਦੁਖੀ ਯਤੀਮ 'ਤੇ ਤਰਸ ਕਰੋ, ਇੱਥੇ ਸਭ ਲੋਕ ਮੈਨੂੰ ਮਾਰਦੇ ਕੁੱਟਦੇ ਆ ਅਤੇ ਭੁੱਖ ਨਾਲ ਮੈਂ ਹਾਲੋ ਬਿਹਾਲ ਹਾਂ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਇੱਥੇ ਕਿੰਨਾ ਰੋਨਾ। ਇੱਕ ਦਿਨ ਮਾਲਕ ਨੇ ਜੁੱਤੇ ਬਣਾਉਣ ਵਾਲਾ ਫਰਮਾ ਇੰਨੀ ਜ਼ੋਰ ਨਾਲ ਮੇਰੇ ਸਿਰ 'ਚ ਮਾਰਿਆ ਕਿ ਮੈਂ ਬੇਹੋਸ਼ ਹੋ ਗਿਆ। ਮੇਰੀ ਜ਼ਿੰਦਗੀ ਇੱਥੇ ਨਰਕ ਦੇ ਸਮਾਨ ਆ, ਕਿਸੇ ਕੁੱਤੇ ਨਾਲੋਂ ਵੀ ਗਈ ਗੁਜ਼ਰੀ ਹੈ। ਮੈਂ ਅਲਿਓਨਾ, ਯੋਗਰੇਕਾ ਅਤੇ ਕੋਚਵਾਨ ਨੂੰ ਆਪਣੀਆਂ ਸ਼ੁਭ ਇੱਛਾਵਾਂ ਭੇਜ ਰਿਹਾ। ਤੁਸੀਂ ਮੇਰਾ ਮੂੰਹ ਵਾਲਾ ਵਾਅਦਾ ਕਿਸੇ ਨੂੰ ਨਾ ਦੇਣਾ। ਤੁਹਾਡਾ ਪੋਤਾ ਇਵਾਨ ਜ਼ੁਕੋ। ਪਿਆਰੇ ਦਾਦਾ ਜੀ, ਤੁਸੀਂ ਜ਼ਰੂਰ ਆਉਣਾ। ਵਾਂਕਾ ਨੇ ਕਾਗਜ਼ ਨੂੰ 2 ਵਾਰ ਤੈਅ ਕੀਤਾ ਅਤੇ ਇੱਕ ਲਿਫਾਫੇ ਵਿੱਚ ਸਾਵਧਾਨੀ ਨਾਲ ਰੱਖਿਆ, ਜੋ ਉਸਨੇ ਬੀਤੇ ਦਿਨ 1 ਕੋਪੇਕ ਵਿੱਚ ਖਰੀਦਿਆ ਸੀ। ਕੁਝ ਸੋਚ ਕੇ ਉਸਨੇ ਦਵਾਤ ਵਿੱਚ ਫਿਰ ਆਪਣੀ ਕਲਮ ਡਬੋਈ ਅਤੇ ਪਤਾ ਲਿਖਣਾ ਸ਼ੁਰੂ ਕੀਤਾ। ਪਿੰਡ ਵਿੱਚ ਦਾਦਾ ਜੀ ਨੂੰ ਮਿਲੇ, ਫਿਰ ਆਪਣਾ ਸਿਰ ਖੁਰਕਦੇ ਹੋਏ ਕੁਝ ਸੋਚ ਕੇ ਉਸਨੇ ਹੋਰ ਜੋੜ ਦਿੱਤਾ। ਕੁਸਤਾਂਤਿਨ ਮਕਰਾਇਚ ਨੂੰ ਮਿਲੇ, ਇਸ ਖੁਸ਼ੀ ਨਾਲ ਕਿ ਕਿਸੇ ਨੇ ਵੀ ਉਸਨੂੰ ਪੱਤਰ ਲਿਖਦੇ ਹੋਏ ਰੁਕਾਵਟ ਨਹੀਂ ਪਾਈ। ਸਿਰ 'ਤੇ ਟੋਪੀ ਚੜ੍ਹਾ ਕੇ ਬਿਨਾਂ ਕੋਟ ਪਾਏ ਵਾਂਕਾ ਗਲੀ ਵੱਲ ਦੌੜ ਪਿਆ। ਕਸਾਈ ਦੀ ਦੁਕਾਨ 'ਤੇ ਬਾਬੂ ਨੇ ਦੱਸਿਆ ਸੀ ਕਿ ਸਾਰੇ ਪੱਤਰ ਡਾਕ ਬਕਸੇ ਵਿੱਚ ਪਾਏ ਜਾਂਦੇ ਆ, ਜਿੱਥੇ ਉਹਨਾਂ ਨੂੰ ਦੁਨੀਆ ਭਰ ਵਿੱਚ ਪਹੁੰਚਾਇਆ ਜਾਂਦਾ ਹੈ। ਵਾਂਕਾ ਸਭ ਤੋਂ ਨਜ਼ਦੀਕ ਵਾਲੇ ਡਾਕ ਬਕਸੇ ਵੱਲ ਦੌੜ ਪਿਆ ਅਤੇ ਸਾਵਧਾਨੀ ਨਾਲ ਆਪਣੇ ਪੱਤਰ ਨੂੰ ਬਕਸੇ ਦੇ ਹਵਾਲੇ ਕਰ ਦਿੱਤਾ। ਕੁਝ ਸਮੇਂ ਬਾਅਦ ਆਪਣੇ ਮਨ ਵਿੱਚ ਹਸੀਨ ਸੁਪਨਿਆਂ ਦਾ ਚਾਹਵਣ ਵਾਂਕਾ ਡੂੰਘੀ ਨੀਂਦ ਦੇ ਆਗੋਸ਼ ਵਿੱਚ ਸੀ। ਸੁਪਨੇ ਵਿੱਚ ਉਸਨੇ ਦੇਖਿਆ ਕਿ ਉਸਦੇ ਦਾਦਾ ਜੀ ਅੰਗੀਠੀ ਕੋਲ ਆਪਣੀਆਂ ਨੰਗੀਆਂ ਲੱਤਾਂ ਲਮਕਾਈ ਬੈਠੇ ਨੇ, ਉਸਦਾ ਪੱਤਰ ਖਾਨ ਸਾਹਮਣੇ ਸੁਣਾ ਰਹੇ ਨੇ ਅਤੇ ਕੁੱਤਾ ਈਲ ਉਹਨਾਂ ਦੇ ਕੋਲ ਬੈਠਾ ਆਪਣੀ ਪੂਛ ਹਿਲਾ ਰਿਹਾ ਹੈ।